हाँ जी दोस्तों, तुहाडे अपने यूट्यूब चैनल लॉजिकल मोटिवेशन दे विच तुहाडा स्वागत है। साडा बीए फाइनल दा अज दा टॉपिक है दो ध्रुवी व्यवस्था बायपोलर सिस्टम। सब तो पहला ये देखण दी लोड़ है कि आपां ध्रुव किहनूं कहिंदे आं। ध्रुव आपां किसे महान शक्तिशाली देश नूं ध्रुव दा नां दिंदे आं, जिहड़ा कि बहुत महान देश है, शक्तिशाली देश है, सैनिक शक्ति वाला देश है। और ध्रुवीकरण तो मतलब हैगा गा कि शक्ति दे केंद्र कि केड़े केड़े शक्ति दे सैनिक शक्ति दे केंद्र ने। सो इत्थे जिहड़ा है ध्रुव, जिहड़ा आपां दो ध्रुवी व्यवस्था तो गल कर रहे हैं, दो ध्रुवी व्यवस्था का मतलब है कि शक्ति दे दो केंद्र। पूरी दुनिया दे विच जदों आपां गल करदे हां दूसरे विश्व युद्ध तो बाद शक्ति दे दो केंद्र बन गए। उहदे विच एक अमेरिका सी ते एक रूस सीगा दूसरे विश्व युद्ध तो बाद। ये टॉपिक असी जिहड़ा हैगा शीत युद्ध वाला टॉपिक भी पढ़ चुके हैं, उहनूं पढ़ के ये टॉपिक चंगी तरह समझ आएगा। तो दुनिया के उत्ते दो शक्ति दे धुरे बन गए, दो शक्तिशाली देश बन गए, जिन्हां दे विच बहुत ही भारी कंपीटिशन हो गया। जिहड़े अपने आप नूं शक्तिशाली समझण लगे, दोनों दे विच बहुत ही भारा कंपीटिशन चल पिया। और उस कंपीटिशन चल करके पूरी दुनिया जिहड़ी हैगी सी वो दो गुटां दे विच, दो ध्रुवां दे विच वंडी गई। सो दोस्तों, इत्थे ये गल बड़ी ध्यान देण योग है कि ये दो ध्रुवी व्यवस्था 1945 तो बाद इन्नी खतरनाक सी कि 1945 तो बाद जो यूएनओ की स्थापना हुई, यूएनओ की जिहड़ी मैंबरशिप सी वो 59 देशों कोल सी, परंतु ये ध्रुवां कोल देश सीगे जिहड़े ध्रुवी व्यवस्था दे विच जिहड़े वख-वख देशां नाल जुड़े हुए सी, उन्हां दी गिणती 60 सी। मतलब पूरी दुनिया इस ध्रुवी सिस्टम दे विच वंडी हुई सी। सो दोस्तों, ये जिहड़ा सिस्टम हैगा गा ध्रुवी, जिहड़ी आपां ध्रुवी व्यवस्था की गल करदे हैगे आं, इस तों बाद इहनूं आपां दो भागां दे विच वंडदे आं, दो ध्रुवी व्यवस्था नूं। पहला हैगा गा 1945 तों लै के 1955 तक दा भाग, जिहदे विच ये आपां कहिंदे आं कि कठोर दो ध्रुवी व्यवस्था। कठोर का मतलब दो ध्रुव सीगे जिहड़े कि बहुत कठोर सी। कठोर का मतलब एक अमरीकी धुरा सीगा ते और एक रूस का धुरा सी। उहनां दे विच आपस विच बहुत कंपीटिशन सीगा और दुनिया के बाकी देश सीगे जिहड़े इहदे विच शामिल नहीं सी। इह दो देश ही उस वेले पूरी दुनिया की अगवाई करते सी। उस तो बाद अपने कोल आ गया 1955 तो लैके 1990 तक का समा, जिहदे विच असीं कहिंदे कि ढिल्ली दो ध्रुवी व्यवस्था। ये विच की होया कि 1955 तो बाद दुनिया के होर देश भी सामने आए, जिदा फ्रांस सामने आया, यूगोस्लाविया ने अलग अपनी नीति बनानी शुरू करती, ब्रिटेन अपने आप में दोबारा मजबूती वाल लेके जान लग्या। सो बहुत सारे देश होर भी अपनी मजबूती लिए काम कर लगे। तो जिहड़ी कठोर दो ध्रुवी व्यवस्था सी, ये ढिल्ली दो ध्रुवी व्यवस्था विच बदल गई। सो दोस्तों, जिहड़ी ये दो ध्रुवी व्यवस्था पैदा किवें हुई, इहदे किहड़े किहड़े कारण ने, ये आपां वेखदे हैगे आ। सब तो पहली गल है कि जिहड़ी ये दो ध्रुवी व्यवस्था पैदा हुई वो दूसरे विश्व युद्ध तो बाद पैदा हुई। जिहड़ियां उस तो पहलां दियां महाशक्तियां सीगियां, जिहड़ियां कि दूसरे विश्व युद्ध दे विच शामिल होईयां सी, जिहदे विच आपां गल कर सकदे हां जर्मनी दी, इटली दी, आस्ट्रिया दी, जां आपां फ्रांस ते इंग्लैंड नूं वी इहदे विच शामिल कर सकदे हां। ये लगातार युद्धां दे विच उलझियां रहिण करके ये वड्डियां शक्तियां, इन्हां दी जिहड़ी हैगी है आर्थिकता कमज़ोर हो गई और इन्हां दी संख्या घट गई। और दो नवें जिहड़े देश आए दुनिया दे नक्शे ते उभर के सामने आए, एक रूस और एक अमेरिका। इहदे नाल जिहड़ा दुनिया दा शक्ति दा जिहड़ा संतुलन बनया होया सी, इन्हां दो शक्तियां दे विच बन गया। जिहड़ियां पुरानियां शक्तियां सी, महाशक्तियां सी, उन्हां दी संख्या घट गई। और इहदा कारण की सी कि अमरीकी अलगवाद का अंत हो गया। अमरीकी अलगवाद, उस तो पहला अमरीका पूरी दुनिया दे विच अपना हिस्सा नहीं सी लै रहा, अपने देश तक ही उहदा ध्यान सी। पर जदों अमरीका नूं लग्गिया कि हुण मैनूं जिहड़ा हैगा पूरी दुनिया की राजनीति विच आउणा चाहीदा, मेरे च इन्नी कपैसिटी हैगी आ, क्योंकि उहदे कोल परमाणु बंब भी सी, तां जिहड़ा कि उहने दूसरे विश्व युद्ध के खात्मे लई उहने जापान ते यूज़ कीता, तां उहने अपने अलगवाद का अंत कर लिया ते पूरी दुनिया दे विच अपने आप नूं शामिल कर लिया। इस तरह 1941 तक आपां इत्थे होर भी गल कर सकदे हां, रूस भी अलग रहा, रूस भी पूरी दुनिया की राजनीति विच उहने बहुता पार्टीसपेट नहीं किया, तां उहदा भी अलगवाद सीगा जिहड़ा 1941 तो बाद, उह भी उहदा बंद हो गया, उहने भी दूसरे विश्व युद्ध दे विच हिस्सा लिया।
ਤਾਂ ਇਸ ਤੋਂ ਬਾਅਦ ਇਹ ਜਿਹੜੇ ਦੋ ਦੇਸ਼ ਪੈਦਾ ਹੋਏ ਇਹਨਾਂ ਦੇ ਵਿੱਚ ਮੁਕਾਬਲੇਬਾਜ਼ੀ ਦੀ ਭਾਵਨਾ ਬਹੁਤ ਵੱਡੇ ਪੱਧਰ 'ਤੇ ਪਾਈ ਗਈ। ਦੋਨੋਂ ਦੇਸ਼ ਜਿਹੜੇ ਹੈਗੇ ਸੀ, ਕਿਉਂਕਿ ਵਿਚਾਰਧਾਰਕ ਤੌਰ 'ਤੇ ਦੇਖਣ ਦੀ ਲੋੜ ਹੈ, ਸਮਝਣ ਦੀ ਲੋੜ ਹੈ, ਇਹਨਾਂ ਦੋਨਾਂ ਦੇਸ਼ਾਂ ਦੀ ਵਿਚਾਰਧਾਰਾ ਜਿਹੜੀ ਸੀਗੀ ਉਹ ਅਲੱਗ ਸੀਗੀ। ਜਿਹੜਾ ਰੂਸ ਸੀ, ਜਿਹਨੂੰ ਆਪਾਂ USSR ਵੀ ਕਹਿ ਦਿੰਦੇ ਹਾਂ, ਉਹ ਸਾਮਵਾਦੀ ਵਿਚਾਰਧਾਰਾ 'ਤੇ ਟਿਕਿਆ ਹੋਇਆ ਸੀ। ਜਿਹੜਾ ਅਮੈਰੀਕਾ ਸੀ ਉਹ ਉਦਾਰਵਾਦੀ ਵਿਚਾਰਧਾਰਾ ਮੁਤਾਬਕ ਚੱਲ ਰਿਹਾ ਸੀ। ਸੋ ਇਹ ਦੋ ਵਿਚਾਰਧਾਰਾਵਾਂ ਇੱਕ ਦੂਜੇ ਦੀਆਂ ਵਿਰੋਧੀ ਵਿਚਾਰਧਾਰਾਵਾਂ ਨੇ, ਇਸ ਕਰਕੇ ਮੁਕਾਬਲੇਬਾਜ਼ੀ ਦੀ ਭਾਵਨਾ ਬਹੁਤ ਜ਼ਿਆਦਾ ਸੀ। ਦੋ ਦੇਸ਼ਾਂ ਦੀ ਮੁਕਾਬਲੇਬਾਜ਼ੀ ਸੀ, ਜਿਹੜੇ ਇੱਕ ਦੂਜੇ 'ਤੇ ਨੰਬਰ, ਪੂਰੀ ਦੁਨੀਆ ਦੇ ਉੱਤੇ ਨੰਬਰ ਇੱਕ ਤਾਕਤ ਬਣਨਾ ਚਾਹੁੰਦੇ ਸੀਗੇ, ਔਰ ਇਹ ਜੇ ਦੋ ਦੇਸ਼ ਸੀ ਪੂਰੀ ਦੁਨੀਆ ਦੇ ਉੱਤੇ ਆਪਣੀ ਸੱਤਾ ਸਥਾਪਿਤ ਕਰਨਾ ਚਾਹੁੰਦੇ ਸੀਗੇ। ਸੋ ਇਹਦੇ ਨਾਲ ਮੁਕਾਬਲੇਬਾਜ਼ੀ ਬਹੁਤ ਜ਼ਿਆਦਾ ਹੋਈ, ਔਰ ਇਹਦੇ ਸਿੱਟੇ ਵਜੋਂ ਸ਼ੀਤ ਯੁੱਧ ਚੱਲ ਪਿਆ ਇਹਨਾਂ ਦੋਸ਼ਾਂ ਇਹਨਾਂ ਦੋਨਾਂ ਦੇਸ਼ਾਂ ਦੇ ਵਿੱਚ, ਅਮਰੀਕਾ ਅਤੇ ਰੂਸ ਦੇ ਵਿੱਚ ਮੁਕਾਬਲੇਬਾਜ਼ੀ ਦੀ ਭਾਵਨਾ ਪੈਦਾ ਹੋ ਗਈ। ਹੁਣ ਇਹ ਜਿਹੜਾ ਸ਼ੀਤ ਯੁੱਧ ਸੀ, ਇਹਨਾਂ ਦੋਨਾਂ ਦੇਸ਼ਾਂ ਨੂੰ ਜਿਹੜੀ ਰਾਜਨੀਤੀ ਸੀ, ਇਹਨੂੰ ਆਪਾਂ ਗੱਠਜੋੜ ਦੀ ਰਾਜਨੀਤੀ ਵੱਲ ਲੈ ਚੱਲਦੇ ਹਾਂ। ਇਹਨਾਂ ਦੋਨਾਂ ਦੇਸ਼ਾਂ ਨੇ ਆਪਣੇ ਆਪਣੇ ਗੁੱਟ ਬਣਾ ਲਏ। ਜਿਸ ਤਰ੍ਹਾਂ ਅਮੈਰੀਕਾ ਦਾ ਗੁੱਟ ਸੀਗਾ, ਜਿਹੜਾ ਅਮੈਰੀਕਾ ਪੱਖੀ ਦੇਸ਼ ਸੀਗੇ, ਉਹਨਾਂ ਨੇ ਨੈਟੋ ਬਣਾ ਲਿਆ, ਸੀਟੋ ਬਣਾ ਲਿਆ, ਸੈਂਟੋ ਬਣਾ ਲਿਆ ਆਪਣੇ। ਇਹ ਨੈਟੋ ਸਭ ਤੋਂ ਮਜ਼ਬੂਤ ਸੰਗਠਨ ਸੀ, ਉਹਨਾਂ ਦੇ ਸੈਨਿਕ ਸੰਧੀ ਸੀ। ਔਰ ਇਸੇ ਤਰ੍ਹਾਂ ਰੂਸ ਪੱਖੀ ਦੇਸ਼ਾਂ ਨੇ ਵਾਰਸਾ ਪੈਕਟ 'ਤੇ ਸਾਈਨ ਕੀਤੇ, ਜਿਹੜੇ ਦੇਸ਼ ਰੂਸ ਦੀਆਂ ਪਾਲਿਸੀਆਂ ਨਾਲ ਸੰਬੰਧਿਤ ਸੀਗੇ। ਸੋ ਇਹ ਗੱਠਜੋੜ ਦੀ ਰਾਜਨੀਤੀ ਨਾਲ ਮੁਕਾਬਲੇਬਾਜ਼ੀ ਦੀ ਭਾਵਨਾ, ਸ਼ੀਤ ਯੁੱਧ ਦਾ ਆਰੰਭ ਹੋਣਾ, ਇਹਦੇ ਨਾਲ ਦੁਨੀਆ, ਪੂਰੀ ਦੁਨੀਆ ਜਿਹੜੀ ਹੈਗੀ ਹੈ ਦੋ ਧੜਿਆਂ ਦੇ ਵਿੱਚ ਵੰਡੀ ਗਈ, ਇੱਕ USSR ਅਤੇ ਇੱਕ ਜਿਹੜਾ ਹੈਗਾ ਸੀ USA, ਇੱਕ ਨੈਟੋ ਅਤੇ ਇੱਕ ਵਾਰਸਾ ਪੈਕਟ। ਸੋ ਇਸ ਦੇ ਕਾਰਨ ਇਹ ਇਹਨਾਂ ਦੇ ਦੋਨਾਂ ਦੇਸ਼ਾਂ ਦੀ ਗੱਠਜੋੜ ਦੀ ਜਿਹੜੀ ਰਾਜਨੀਤੀ ਹੈ, ਇਹਨੇ ਪੂਰੀ ਦੁਨੀਆ ਨੂੰ ਆਪਣੇ ਜਿਹੜਾ ਕਲਾਵੇ ਦੇ ਵਿੱਚ ਲੈ ਲਿਆ। ਪੂਰੀ ਦੁਨੀਆ ਦੇ ਦੇਸ਼ ਇਸ ਗੁੱਟ ਦੇ ਵਿੱਚੋਂ ਕਿਸੇ ਨਾ ਕਿਸੇ ਗੁੱਟ ਦੇ ਵਿੱਚ ਸ਼ਾਮਿਲ ਹੋਏ। ਜਿਹੜਾ ਦੇਸ਼ ਕਿਸੇ ਗੁੱਟ ਦੇ ਵਿੱਚ ਸ਼ਾਮਿਲ ਨਹੀਂ ਵੀ ਹੁੰਦਾ ਸੀ, ਉਹਨੂੰ ਦੋਨੋਂ ਦੇਸ਼ ਹੀ ਬੜੀ ਨਫ਼ਰਤ ਦੀ ਭਾਵਨਾ ਨਾਲ ਦੇਖਦੇ ਸੀ। ਸੋ ਇਸ ਕਰਕੇ ਉਸ ਵੇਲੇ ਪੂਰੀ ਦੁਨੀਆ ਦੇ ਵਿੱਚ ਜਿਹੜੀ ਹੈਗੀ ਸੀ, ਇਸ ਤਰ੍ਹਾਂ ਦੀ ਵਿਵਸਥਾ ਸਥਾਪਿਤ ਹੋ ਗਈ। ਔਰ ਦੂਸਰੀ ਗੱਲ ਜਿਹੜੀ ਹੈ, ਪਰਮਾਣੂ ਸ਼ਸਤਰਾਂ ਦੀ ਦੌੜ ਲੱਗ ਗਈ। ਪਰਮਾਣੂ ਸ਼ਸਤਰ ਇੰਨੀ ਵੱਡੀ ਪੱਧਰ 'ਤੇ ਬਣਾਏ ਗਏ ਕਿ ਕੰਪੀਟੀਸ਼ਨ ਦੇ ਵਿੱਚ ਮੁਕਾਬਲੇਬਾਜ਼ੀ ਦੀ ਭਾਵਨਾ ਨਾਲ ਹਥਿਆਰਾਂ ਦੀ ਦੌੜ ਲੱਗ ਗਈ। ਲੜਾਈ ਦੇ ਸਮਾਨ ਦੇ ਉੱਤੇ ਖਾਸ ਤੌਰ 'ਤੇ ਜ਼ੋਰ ਦਿੱਤਾ ਜਾਣ ਲੱਗ ਗਿਆ। ਪਰਮਾਣੂ ਸ਼ਸਤਰ ਜਿਵੇਂ ਦੂਸਰੇ ਵਿਸ਼ਵ ਯੁੱਧ ਦੇ ਖਾਤਮੇ ਲਈ ਅਮਰੀਕਾ ਨੇ ਪਰਮਾਣੂ ਬੰਬ ਵਰਤਿਆ, ਉਸ ਤੋਂ ਬਾਅਦ ਜਿਹੜਾ ਰੂਸ ਨੇ ਪਰਮਾਣੂ ਬੰਬ ਬਣਾਇਆ, ਫਿਰ ਉਸ ਤੋਂ ਬਾਅਦ ਫਰਾਂਸ ਨੇ ਵੀ ਪਰਮਾਣੂ ਬੰਬ ਬਣਾ ਕੇ ਆਪਣੇ ਆਪ ਨੂੰ ਪਰਮਾਣੂ ਸ਼ਸਤਰਧਾਰੀ ਦੇਸ਼ ਘੋਸ਼ਿਤ ਕਰ ਦਿੱਤਾ, ਫਿਰ ਹੌਲੀ ਹੌਲੀ ਸਾਰੇ ਯੂਰਪੀਅਨ ਕੰਟਰੀ ਨੇ ਪਰਮਾਣੂ ਬੰਬ ਬਣਾ ਲਿਆ। ਸੋ ਦੋਸਤੋ, ਇਸ ਕਰਕੇ ਇਹ ਜਿਹੜਾ ਪਰਮਾਣੂ ਸ਼ਸਤਰਾਂ ਦੀ ਦੌੜ ਲੱਗ ਗਈ ਇਸ ਦੋ ਧਰੁਵੀ ਵਿਵਸਥਾ ਦੇ ਵਿੱਚ ਮੁਕਾਬਲੇਬਾਜ਼ੀ ਦੀ ਭਾਵਨਾ ਦੇ ਵਿੱਚ। ਉਹ ਦੋਨਾਂ ਧਿਰਾਂ ਨੇ ਸੈਨਿਕ ਸਮਝੌਤੇ ਕੀਤੇ ਵੱਖ ਵੱਖ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਜਿਹੜਾ ਅਮਰੀਕਾ ਸੀ ਉਹਨੇ ਆਪਣੇ ਲਈ ਨੈਟੋ, ਨੌਰਥ ਐਟਲਾਂਟਿਕ ਟ੍ਰੈਟੀ ਔਰਗਨਾਈਜੇਸ਼ਨ ਦਾ ਸਮਝੌਤਾ ਕੀਤਾ, ਜਿਹਦੇ ਵਿੱਚ 15 ਮੈਂਬਰ ਸੀਗੇ। ਜਪਾਨ ਨਾਲ ਵੀ ਉਹਨੇ ਦੋ ਪੱਖੀ ਸੰਧੀ ਕੀਤੀ, ਔਰ ਅਮਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ ਦੇ ਵਿੱਚ ਵੀ ਤਿੰਨ ਪੱਖੀ ਸੰਧੀ ਹੋਈ 1951 ਦੇ ਵਿੱਚ। ਦੱਖਣੀ ਪੂਰਬੀ ਏਸ਼ੀਆ ਦੀ ਸਮੂਹਿਕ ਸੰਧੀ ਵੀ ਹੋਈ, ਜਿਹਦੇ ਵਿੱਚ 8 ਮੈਂਬਰ ਸੀਗੇ। ਔਰ 1956 ਦੇ ਵਿੱਚ ਸੋਵੀਅਤ ਸੰਘ ਨੇ ਵੀ 8 ਹੋਰ ਜਿਹੜੇ ਸਾਮਵਾਦੀ ਦੇਸ਼ ਸੀ ਉਹਨਾਂ ਨਾਲ ਮਿਲ ਕੇ ਵਾਰਸਾ ਪੈਕਟ ਦਾ ਨਿਰਮਾਣ ਕੀਤਾ। ਇਹਨਾਂ ਦੋਹਾਂ ਸੰਧੀਆਂ ਦੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਜਿਹੜੇ ਦੋਨੇ ਦੇਸ਼ ਸੀਗੇ ਉਹਨਾਂ ਦੇ ਵਿੱਚ ਮੁਕਾਬਲੇਬਾਜ਼ੀ, ਗੁੱਟਬੰਦੀ ਦਾ ਜਿਹੜਾ ਦੌਰ ਸੀ ਉਹ ਸ਼ੁਰੂ ਹੋ ਗਿਆ। ਔਰ ਇਹਨਾਂ ਦੇ ਵਿੱਚ ਜਿਹੜੀ ਮੈਂ ਪਹਿਲਾਂ ਵੀ ਗੱਲ ਕਰਕੇ ਚੱਕਿਆ ਕਿ ਹਥਿਆਰਾਂ ਦੀ ਦੌੜ, ਪਰਮਾਣੂ ਹਥਿਆਰਾਂ ਦੀ ਦੌੜ ਅਤੇ ਦੂਜੇ ਲੜਾਈ ਵਾਲੇ ਹਥਿਆਰਾਂ ਦੀ ਜਿਹੜੀ ਦੌੜ ਹੈ ਉਹ ਸ਼ੁਰੂ ਹੋ ਗਈ। ਸੋ ਇਸ ਕਰਕੇ ਇਹ ਦੋਨੋਂ ਦੇਸ਼ ਹੁਣ ਪੂਰੀ ਦੁਨੀਆ ਦੀ ਜਿਹੜੀ ਰਾਜਨੀਤੀ ਸੀ ਉਹਦੇ ਵਿੱਚ ਬੜੇ ਕਿਰਿਆਸ਼ੀਲ ਹੋ ਕੇ ਭਾਗ ਲੈਣਾ ਇਹਨਾਂ ਨੇ ਸ਼ੁਰੂ ਕੀਤਾ। ਔਰ ਇਹਨਾਂ ਦੇਸ਼ਾਂ ਨੇ ਲੜਾਈ ਝਗੜਿਆਂ ਦੇ ਨਾਲ ਨਾਲ ਵਿਕਾਸ ਦੇ ਵਿੱਚ ਵੀ, ਮਤਲਬ ਆਰਥਿਕ ਅਤੇ ਰਾਜਨੀਤਿਕ ਮੁਕਾਬਲੇਬਾਜ਼ੀ ਦੇ ਵਿੱਚ ਵੀ ਇਹਨਾਂ ਦਾ ਬੜਾ ਯੋਗਦਾਨ ਰਿਹਾ। ਆਰਥਿਕ ਤੌਰ 'ਤੇ ਇਹ ਇੱਕ ਦੂਜੇ ਤੋਂ ਅੱਗੇ ਨਿਕਲਣ ਦੀਆਂ ਕੋਸ਼ਿਸ਼ਾਂ ਸ਼ੁਰੂ ਕੀਤੀਆਂ। ਰਾਜਨੀਤਿਕ ਤੌਰ 'ਤੇ ਜਿੱਥੇ ਵੀ ਇਹਨਾਂ ਨੂੰ ਸਮਾਂ ਮਿਲਦਾ ਸੀ, ਆਪਣੇ ਵਿਰੋਧੀ ਗੁੱਟ ਨੂੰ ਭੰਡਦੇ ਸੀ। ਇਹ ਮਾਰਸ਼ਲ ਯੋਜਨਾ ਦੀ ਅਸੀਂ ਗੱਲ ਕਰ ਸਕਦੇ ਹਾਂ, ਜਿਹਦੇ ਵਿੱਚ ਉਹਨੇ USSR ਨੂੰ ਭੰਡਿਆ ਸੀ। ਹੋਰ ਬਹੁਤ ਸਾਰੇ ਜਿਹੜੇ ਹੈਗੇ ਸੀ ਇੱਦਾਂ ਦੇ ਰਾਜਨੀਤਿਕ ਤੌਰ 'ਤੇ ਇਹਨਾਂ ਦੀ ਮੁਕਾਬਲੇਬਾਜ਼ੀ ਸ਼ੁਰੂ ਹੋਈ। ਈਵਨ ਕਿ ਖੇਡਾਂ ਦੇ ਵਿੱਚ ਵੀ ਇਹਨਾਂ ਦੇ ਵਿੱਚ ਐਡੀ ਵੱਡੀ ਮੁਕਾਬਲੇਬਾਜ਼ੀ ਸ਼ੁਰੂ ਹੋਈ ਕਿ ਓਲੰਪਿਕ ਨੂੰ ਵੀ ਇਹਨਾਂ ਨੇ ਇੱਕ ਗੁੱਟਬੰਦੀ ਦਾ ਮਾਹੌਲ ਬਣਾ ਲਿਆ। ਉੱਥੇ ਵੀ ਬਹੁਤ ਭਾਰੀ ਕੰਪੀਟੀਸ਼ਨ ਦੇਖਣ ਨੂੰ ਮਿਲਦਾ ਸੀਗਾ। ਇਹਦੇ ਨਾਲ ਕੀ ਹੋਇਆ ਕਿ ਇਸ ਤਰ੍ਹਾਂ ਦੇ ਮਾਹੌਲ ਨਾਲ, ਜਿਹਦੇ ਵਿੱਚ ਲੜਾਈ ਲਈ ਹਰ ਵੇਲੇ ਤਿਆਰ ਰਿਹਾ ਜਾਂਦਾ, ਦੁਨੀਆ ਦੇ ਵਿੱਚ ਡਰ ਅਤੇ ਆਤੰਕ ਦਾ ਮਾਹੌਲ ਬਣ ਗਿਆ। ਸਾਰੀ ਦੁਨੀਆ ਦੇ ਦੇਸ਼ ਡਰੇ ਹੋਏ ਸੀ ਵੀ ਕਿਸੇ ਵੇਲੇ ਵੀ ਕੋਈ ਲੜਾਈ ਲੱਗ ਸਕਦੀ ਹੈ, ਔਰ ਉਹ ਲੜਾਈ ਹੈ ਜਿਹੜੀ ਕਿਸੇ ਵੇਲੇ ਵੀ ਪੂਰੀ ਦੁਨੀਆ ਨੂੰ ਆਪਣੇ ਕਲਾਵੇ 'ਚ ਲੈ ਸਕਦੀ ਹੈ। ਕਿਉਂਕਿ ਜੇ ਪਰਮਾਣੂ ਹਥਿਆਰ
ਪਰਮਾਣੂ ਹਥਿਆਰ ਚੱਲਦੇ ਨੇ ਤਾਂ ਪੂਰੀ ਦੁਨੀਆ ਖਤਮ ਹੋ ਸਕਦੀ ਸੀ, ਇੰਨੇ ਵੱਡੇ ਪੱਧਰ 'ਤੇ ਪਰਮਾਣੂ ਹਥਿਆਰ ਬਣ ਚੁੱਕੇ ਸੀ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਆਤੰਕ ਦਾ ਮਾਹੌਲ ਬਣਿਆ ਹੋਇਆ ਸੀਗਾ, ਪੂਰਾ ਆਤੰਕ, ਪੂਰੀ ਦੁਨੀਆ ਨੂੰ ਡਰ ਸੀ ਤਬਾਹੀ ਦਾ। ਸੋ ਇਸ ਤਰੀਕੇ ਨਾਲ ਇਹ ਦੋ ਸ਼ਕਤੀਆਂ ਸੀ ਜਿਹੜੀਆਂ USA ਅਤੇ USSR, 1945 ਤੋਂ ਲੈ ਕੇ 1990 ਤੱਕ ਇਹਨਾਂ ਦੇ ਵਿੱਚ ਦੋ ਧਰੁਵੀਕਰਨ ਦੀ ਜਿਹੜੀ ਵਿਵਸਥਾ, ਆਪਾਂ ਦੋ ਧਰੁਵੀਕਰਨ ਜਿਹੜੀ ਵਿਵਸਥਾ ਉਹ ਚੱਲਦੀ ਰਹੀ। ਸੋ ਦੋਸਤੋ, ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਦੋ ਧਰੁਵੀਕਰਨ ਦੇ ਲਾਭ ਹੋਏ ਜਾਂ ਹਾਨੀਆਂ ਹੋਈਆਂ, ਇਹਦੇ ਸੰਬੰਧੀ ਵੱਖ ਵੱਖ ਜਿਹੜੇ ਵਿਦਵਾਨ ਨੇ ਆਪਣੇ ਵਿਚਾਰ ਦਿੰਦੇ ਨੇ। ਜਿਹੜਾ ਦੋ ਧਰੁਵੀਕਰਨ ਹੁੰਦਾ, ਇੱਕ ਚੀਜ਼ ਤਾਂ ਇਹ ਹੈਗੀ ਹੈ ਕਿ ਜਦੋਂ ਵੀ ਕਿਤੇ ਬੈਲੈਂਸ ਬਣਦਾ, ਸ਼ਕਤੀ ਦਾ ਸੰਤੁਲਨ ਬਣਦਾ, ਤਾਂ ਉਹ ਵਿਸ਼ਵ ਸ਼ਾਂਤੀ ਬਣਾਈ ਰੱਖਦਾ। ਇਹ ਗੱਲ ਜ਼ਰੂਰ ਹੈਗੀ ਹੈ, ਕਿਉਂਕਿ ਸ਼ਕਤੀ ਸੰਤੁਲਨ ਜਦੋਂ ਵੀ ਬਣਦਾ ਤਾਂ ਉਹਦੇ ਨਾਲ ਸ਼ਾਂਤੀ ਬਣੀ ਰਹਿੰਦੀ ਹੈ। ਪਰ ਸ਼ਾਂਤੀ ਇਸ ਕਿਸਮ ਦੀ ਹੁੰਦੀ ਹੈ ਕਿ ਯੁੱਧ ਕਿਸੇ ਵੇਲੇ ਵੀ ਹੋ ਸਕਦਾ, ਇਹ ਗੱਲ ਵੀ ਆਪਾਂ ਨੂੰ ਧਿਆਨ ਦੇਣ ਦੀ ਲੋੜ ਹੈ। ਪਰ ਸ਼ਾਂਤੀ ਫਿਰ ਵੀ ਬਣੀ ਰਹਿੰਦੀ ਹੈ, ਔਰ ਸ਼ਕਤੀ ਸੰਤੁਲਨ ਹੈ ਜਿਹੜਾ ਉਹ ਸ਼ਾਂਤੀ ਬਣਾ ਕੇ ਰੱਖਦਾ। ਔਰ ਛੋਟੇ ਮੋਟੇ ਪਰਿਵਰਤਨ ਨੇ ਜਿਹੜੇ ਰਾਜਨੀਤੀ 'ਤੇ ਹੁੰਦੇ ਰਹਿੰਦੇ ਨੇ, ਔਰ ਕਈ ਵਾਰੀ ਕੋਈ ਦੇਸ਼ ਕਿਸੇ ਨਾਲ ਲੜ ਪਿਆ, ਝਗੜ ਪਿਆ, ਕੋਈ ਸੰਧੀ ਹੋ ਗਈ, ਸਮਝੌਤਾ ਹੋ ਗਿਆ, ਜਦੋਂ ਇਸ ਤਰ੍ਹਾਂ ਦੋ ਦੇਸ਼ਾਂ ਦੇ ਵਿੱਚ ਦੋ ਧਰੁਵੀ ਵਿਵਸਥਾ ਬਣ ਜਾਂਦੀ ਹੈ ਤਾਂ ਛੋਟੀਆਂ ਛੋਟੀਆਂ ਗੱਲਾਂ ਕੋਈ ਬਹੁਤਾ ਪ੍ਰਭਾਵ ਨਹੀਂ ਪਾਉਂਦੀਆਂ, ਔਰ ਉਹ ਜਿਹੜਾ ਹੈ ਦੋ ਧਰੁਵੀ ਵਿਵਸਥਾ ਜਿਹੜੀ ਹੈਗੀ ਉਹ ਬਣੀ ਰਹਿੰਦੀ ਹੈਗੀ। ਔਰ ਇੱਕ ਚੀਜ਼ ਇਹਦੇ ਵਿੱਚ ਇਹ ਵੀ ਦੇਖਣ ਵਾਲੀ ਹੈਗੀ ਕਿ ਦੋ ਜਿਹੜੇ ਰਾਸ਼ਟਰ ਹੁੰਦੇ ਨੇ, ਜਿਹੜੇ ਗੁੱਟ ਹੁੰਦੇ ਨੇ, ਦੋ ਧਰੁਵ ਹੁੰਦੇ ਨੇ, ਉਹਨਾਂ ਦੀ ਸ਼ਕਤੀ ਲਗਭਗ ਬਰਾਬਰ ਹੁੰਦੀ ਹੈ। ਉਹਨਾਂ ਨੂੰ ਤੁਲਨਾ ਦੇ ਰੂਪ ਦੇ ਵਿੱਚ ਹੀ ਮਾਪਿਆ ਜਾ ਸਕਦਾ, ਜੇ ਅਸੀਂ ਮਾਪਣਾ ਵੀ ਚਾਹੁੰਦੇ ਹਾਂ ਤਾਂ ਤੁਲਨਾਤਮਕ ਸ਼ਕਤੀ ਹੁੰਦੀ ਹੈ। ਸੋ ਇਹ ਨਹੀਂ ਉੱਥੇ ਕਿਹਾ ਜਾ ਸਕਦਾ ਕਿ ਕਿਸੇ ਰਾਸ਼ਟਰ ਦੀ ਸ਼ਕਤੀ 'ਚ ਵਾਧਾ ਹੋਇਆ ਜਾਂ ਘਾਟਾ ਹੋਇਆ, ਉਹ ਬਰਾਬਰ ਸਮਾਨ ਸ਼ਕਤੀ ਲਗਭਗ ਚੱਲਦੀ ਰਹਿੰਦੀ ਹੈ। ਔਰ ਇਸ ਚੱਕਰ ਦੇ ਵਿੱਚ ਕਈ ਵਾਰੀ ਛੋਟੇ ਦੇਸ਼ਾਂ ਨੂੰ ਫਾਇਦਾ ਹੋ ਜਾਂਦਾ, ਛੋਟੇ ਦੇਸ਼ ਨੇ ਜਿਹੜੇ ਕਮਜ਼ੋਰ ਰਾਸ਼ਟਰ ਨੇ ਉਹ ਸਮਝੌਤੇਬਾਜ਼ੀ ਦੇ ਵਿੱਚ ਪੈ ਕੇ ਉਹਨੂੰ ਵੱਡੇ ਰਾਸ਼ਟਰ ਫਿਰ ਕਈ ਵਾਰੀ ਫੰਡ ਦਿੰਦੇ ਨੇ, ਆਰਥਿਕ ਸਹਾਇਤਾ ਦਿੰਦੇ ਨੇ, ਉਹਨਾਂ ਦੇ ਪਿਛ ਲੱਗ ਜਾਣੀ ਕਿ ਸੈਟੇਲਾਈਟ ਬਣ ਜਾਂਦੇ ਨੇ, ਉਹਨਾਂ ਦੀਆਂ ਗੱਲਾਂ ਮੰਨਦੇ ਨੇ, ਔਰ ਛੋਟੇ ਰਾਸ਼ਟਰਾਂ ਨੂੰ ਕਈ ਵਾਰੀ ਫੰਡ ਦੇ ਰੂਪ ਦੇ ਵਿੱਚ ਕਾਫੀ ਪੈਸੇ ਮਿਲ ਜਾਂਦੇ ਨੇ। ਜਿਵੇਂ ਕਿ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਸਾਡਾ ਗੁਆਂਢੀ ਮੁਲਕ ਹੈ ਜਿਹੜਾ ਪਾਕਿਸਤਾਨ, ਉਹ ਬਹੁਤ ਵਾਰੀ ਅਮਰੀਕਾ ਤੋਂ ਵੀ ਸਹਾਇਤਾ ਲੈਂਦਾ ਰਿਹਾ, ਔਰ ਚੀਨ ਤੋਂ ਵੀ ਲੈ ਜਾਂਦਾ ਸੀ, ਔਰ ਉਹਦੇ ਨਾਲ ਇਸ ਕਰਕੇ ਉਹਦਾ ਜਿਹੜਾ ਖਾਣਾ ਪਾਣੀ ਪਾਕਿਸਤਾਨ ਦਾ ਚੱਲਦਾ ਰਹਿੰਦਾ ਸੀ। ਛੋਟੇ ਦੇਸ਼ ਹਮੇਸ਼ਾ ਵੱਡੇ ਦੇਸ਼ਾਂ ਦਾ ਪਿਛਲੱਗ ਬਣ ਕੇ ਆਪਣਾ ਫਾਇਦਾ ਉਠਾ ਜਾਂਦੇ ਨੇ। ਔਰ ਇਸ ਚੀਜ਼ ਨਾਲ ਵਿਚਾਰਧਾਰਾ ਨੂੰ ਬੜਾ ਉਤਸ਼ਾਹ ਮਿਲਿਆ, ਕਿਉਂਕਿ ਜਿਹੜੀ ਦੋ ਧਰੁਵ ਵਿਵਸਥਾ ਸੀ ਉਹਦੇ ਵਿੱਚ ਅਮਰੀਕਾ ਸੀ ਜਿਹੜਾ ਆਰਥਿਕ ਉਦਾਰਵਾਦ ਦੀ ਗੱਲ ਕਰਦਾ ਸੀ, ਔਰ ਜਿਹੜਾ ਰੂਸ ਸੀਗਾ ਉਹ ਸਮਾਜਵਾਦੀ ਜਿਹੜਾ ਹੈ ਲੋਕਤੰਤਰ ਦੀ ਗੱਲ ਕਰਦਾ ਸੀ। ਸੋ ਇਸ ਕਰਕੇ ਵਿਚਾਰਧਾਰਾ ਦਾ ਨੂੰ ਬੜਾ ਉਤਸ਼ਾਹ ਮਿਲਿਆ, ਪੂਰੀ ਦੁਨੀਆ ਦੇ ਵਿੱਚ ਵਿਚਾਰਧਾਰਾ ਫੈਲੀ। ਔਰ ਨਾਲ ਦੀ ਨਾਲ ਜਿਹੜਾ ਹੈਗਾ ਸੀ ਇਹਦੇ ਵਿੱਚ ਇੱਕ ਚੀਜ਼ ਹੋਰ ਬੜੀ ਹੋਈ ਕਿ ਜਿਹੜੇ ਪਹਿਲਾਂ ਦੇਸ਼ ਦੂਸਰੇ ਦੇਸ਼ 'ਤੇ ਕਬਜ਼ਾ ਕਰ ਲੈਂਦੇ ਸੀ, ਸਿੱਧੇ ਤੌਰ 'ਤੇ ਉਹਦੇ ਆਰਥਿਕ ਸਾਧਨਾਂ ਦੀ ਲੁੱਟ ਕਰਦੇ ਸੀ, ਯਾਨੀ ਕਿ ਉਪਨਿਵੇਸ਼ਵਾਦ ਆਪਾਂ ਨੂੰ ਕਹਿ ਦਿੰਦੇ ਹਾਂ ਜਾਂ ਸਾਮਰਾਜਵਾਦ, ਉਹਦਾ ਖਤਮ ਹੋ ਗਿਆ। ਹੁਣ ਜਿਹੜਾ ਦੂਸਰਾ ਵਿਸ਼ਵ ਯੁੱਧ ਲੜਿਆ ਗਿਆ ਸੀ ਉਹਦੇ ਵਿੱਚ ਇਹ ਕਿਹਾ ਗਿਆ ਸੀਗਾ ਕਿ ਦੂਸਰਾ ਵਿਸ਼ਵ ਯੁੱਧ ਜਿਹੜਾ ਲੋਕਤੰਤਰ ਦੀ ਸੁਰੱਖਿਆ ਲਈ ਲੜਿਆ, ਔਰ ਜਿਹੜੇ ਇਹ ਕਹਿ ਰਹੇ ਸੀਗੇ ਮਿੱਤਰ ਸ਼ਕਤੀਆਂ ਉਹ ਯੁੱਧ ਦੇ ਵਿੱਚ ਜਿੱਤ ਜਾਂਦੇ ਨੇ, ਇਸੇ ਕਰਕੇ ਪੂਰੀ ਦੁਨੀਆ ਦੇ ਦੇਸ਼ ਹੌਲੀ ਹੌਲੀ ਆਜ਼ਾਦ ਹੋਣੇ ਸ਼ੁਰੂ ਹੁੰਦੇ ਨੇ, ਔਰ 1970 ਦੇ ਕਰੀਬ ਜਾ ਕੇ ਲਗਭਗ ਸਾਰੀ ਦੁਨੀਆ ਦੇ ਦੇਸ਼ ਆਜ਼ਾਦ ਹੋ ਜਾਂਦੇ ਨੇ, ਔਰ ਇੱਕ ਆਜ਼ਾਦੀ ਵਾਲਾ ਮਾਹੌਲ ਹੈ ਜਿਹੜਾ ਬਣ ਜਾਂਦਾ। ਭਾਵੇਂ ਆਪਾਂ ਇਹਦੀਆਂ ਹਾਨੀਆਂ ਵੀ ਆਪਣੇ ਕੋਲ ਹੈਗੀਆਂ ਨੇਗੀਆਂ ਦਰੋ ਧਰੁਵੀਕਰਨ ਦੀਆਂ, ਚਾਹੇ ਉਹ ਛੋਟੇ ਛੋਟੇ ਦੇਸ਼ ਆਜ਼ਾਦ ਹੋ ਗਏ ਪਰੰਤੂ ਆਰਥਿਕ ਤੌਰ 'ਤੇ ਉਹ ਹਾਲੇ ਵੀ ਵੱਡੇ ਦੇਸ਼ਾਂ ਦੇ ਉੱਤੇ ਡਿਪੈਂਡ ਕਰਦੇ ਨੇ। ਦੋ ਧਰੁਵੀਕਰਨ ਵਾਲੇ ਦੇਸ਼ ਉਹਨਾਂ ਦੇਸ਼ਾਂ ਨੂੰ ਹੀ ਆਪਣੇ ਪੈਸੇ ਦਿੰਦੇ ਨੇਗੇ ਜਾਂ ਉਹ ਸਹਾਇਤਾ ਦਿੰਦੇ ਨੇ ਜਿਹੜੇ ਉਹਨਾਂ ਦੇ ਹੱਕ ਦੇ ਵਿੱਚ ਭੁਗਤਦੇ ਨੇ। ਸੋ ਜਿਹੜਾ ਇਹ ਦੋ ਧਰੁਵੀਕਰਨ ਹੈ ਇਹਦੇ ਵਿੱਚ ਵਿਸਥਾਰਵਾਦ ਦੀ, ਆਪਣੇ ਆਪ ਨੂੰ ਵਧਾਉਣ ਦੀ, ਮੁਕਾਬਲੇਬਾਜ਼ੀ ਦੀ ਭਾਵਨਾ ਬੜੀ ਪਾਈ ਜਾਂਦੀ ਹੈ। ਇਹਦੀਆਂ ਹਾਨੀਆਂ ਹੈਗੀਆਂ ਨੇ, ਔਰ ਸਭ ਤੋਂ ਵੱਡਾ ਖਤਰਾ ਜਿਹੜਾ ਹੈਗਾ ਦੋ ਧਰੁਵੀਕਰਨ ਦਾ, ਇਹਦੇ ਵਿੱਚ ਯੁੱਧ ਦਾ ਖਤਰਾ ਹਰ ਵੇਲੇ ਬਣਿਆ ਰਹਿੰਦਾ, ਯੁੱਧ ਸਿਰ ਦੇ ਉੱਤੇ ਲਮਕਦਾ ਰਹਿੰਦਾ, ਕਿਸੇ ਵੇਲੇ ਵੀ ਲੜਾਈ ਹੋ ਸਕਦੀ ਹੈ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਜੇ ਬੈਲੈਂਸ ਟੁੱਟਦਾ, ਸ਼ਕਤੀ ਦਾ ਸੰਤੁਲਨ ਟੁੱਟਦਾ, ਤਾਂ ਯੁੱਧ ਹੋਣਾ ਬੜਾ ਲਾਜ਼ਮੀ ਹੈ। ਔਰ ਇਸ ਤਰ੍ਹਾਂ ਦੀ ਜਿਹੜੀ ਵਿਵਸਥਾ ਹੈ ਇਹਦੇ ਵਿੱਚ ਬਹੁਤ ਸਾਰੇ ਸ਼ੱਕ, ਭਰਮ ਇੱਕ ਦੂਜੇ ਪ੍ਰਤੀ ਪੈਦਾ ਕੀਤੇ ਜਾਂਦੇ ਨੇ, ਔਰ ਜਾਣਬੁੱਝ ਕੇ ਮੁਕਾਬਲੇਬਾਜ਼ੀ ਨੂੰ ਜਿਹੜਾ ਹੈਗਾ ਗਾ ਉਤਸ਼ਾਹਿਤ ਕੀਤਾ ਜਾਂਦਾ ਹੈਗਾ, ਔਰ ਪੂਰੇ ਦੇਸ਼ ਦੇ ਨਾਗਰਿਕ ਰਾਸ਼ਟਰਵਾਦੀ ਭਾਵਨਾ ਨਾਲ ਲਵਰੇਜ ਹੋ ਜਾਂਦੇ ਨੇ, ਔਰ ਇਸ ਰਾਸ਼ਟਰਵਾਦ ਦੀ ਭਾਵਨਾ ਦੇ ਵਿੱਚ ਉਹ ਦੂਸਰੇ ਨੂੰ ਬੜੀ ਘਿਰਨਾ ਦੀ ਨਜ਼ਰ ਨਾਲ ਦੇਖਦੇ ਨੇ। ਔਰ ਇਹ ਸਾਰੇ ਦੇ ਵਿੱਚ ਕੀ ਹੁੰਦਾ ਕਿ ਡਰ ਅਤੇ ਆਤੰਕ ਦੀ ਸਥਿਤੀ ਬਣੀ ਰਹਿੰਦੀ ਹੈ, ਕੋਈ ਪਤਾ ਨਹੀਂ ਕਿਸੇ ਵੇਲੇ ਯੁੱਧ ਹੋਵੇ, ਔਰ ਇਸੇ ਕਰਕੇ ਸਾਰੀ ਦੁਨੀਆ ਹੈ ਜਿਹੜਾ ਉਹ ਇੱਕ ਤਰ੍ਹਾਂ ਦੇ ਤਣਾਅ ਦੇ ਵਿੱਚ, ਡਰ ਦੇ ਵਿੱਚ, ਸਹਿਮ ਦੇ ਵਿੱਚ ਜਿਉਂਦੀ ਹੈਗੀ ਹੈ। ਔਰ ਹਥਿਆਰਾਂ ਦੀ ਦੌੜ ਲੱਗੀ ਰਹਿੰਦੀ ਹੈ, ਔਰ ਉਸ ਵੇਲੇ ਦੀ ਹਥਿਆਰਾਂ ਦੀ ਲੱਗੀ ਦੌੜ ਅੱਜ ਤੱਕ ਜਾਰੀ ਹੈ। ਹਥਿਆਰਾਂ ਦੀ ਦੌੜ ਇੰਨੀ ਜ਼ਿਆਦਾ ਭਿਆਨਕ ਹੋ ਗਈ ਹੈ ਕਿ ਜਿਹੜੇ ਦੋ ਵੱਡੇ ਦੇਸ਼ ਸੀ ਦੁਨੀਆ ਦੇ, ਰੂਸ ਅਤੇ ਅਮੈਰੀਕਾ, ਉਹਨਾਂ ਨੇ ਬਹੁਤ ਵੱਡਾ ਹਥਿਆਰਾਂ ਦਾ ਜ਼ਖੀਰਾ ਆਪਣੇ ਕੋਲ ਸਾਂਭ ਲਿਆ, ਰੱਖ ਲਿਆ।
और अज जे आप पूरी दुनिया के उत्ते हथियारों बारे देखिए तो इन्ने ज़्यादा हथियार ने कि सारी दुनिया को खत्म किया जा सकता है। सो इहदे नाल आतंक ते अविश्वास नूं भी उत्साह मिलिया। इहदे विच की है कि एक दूजे ते कोई विश्वास ना रहा, इस किस्म दा जिहड़ा माहौल है वह दो ध्रुवी व्यवस्था दे विच बन गया। तो दो ध्रुवी व्यवस्था से जिहड़ा आपां कंक्लूजन दे विच गल करदे हां कि बहुत लंबा समा ना चल सकी क्योंकि 1945 तो 1990 तक इहदा समा सीगा। पहला ढिली दो ध्रुवी व्यवस्था, पहला कठोर दो ध्रुवी व्यवस्था 1945 तो 55 तक, फिर 55 तो 90 तक ढिली दो ध्रुवी व्यवस्था जिदे विच होर भी बहुत सारे ध्रुव शक्ति दे पैदा हो जाते हैं। तो हौली हौली ये जी है दो ध्रुवी जी व्यवस्था से टुट जाती है। ये पहली गल तो यही है कि 1990 जोड़ा है 1989 आप गल करते हैं तो बर्लिन की दीवार डिगती है, तो रूस है जोड़ा वह टुट जाता है, रूस का जोड़ा सोवियत ब्लाक है वह टुट जाता है, और इस करके हौली हौली जोड़ा दो ध्रुवी व्यवस्था जी खत्म होनी शुरू हो जाती है। एक गुट निरपेख अंदोलन शुरू हो जाता है। गुट निरपेख अंदोलन के देश शामिल थे एशिया अफ्रीका ते लतीनी अफ्रीका के, जिहड़े कहिंदे सी कि असी इस शक्ति गुट दे विच किसी भी गुट दे विच शामिल नहीं होना क्योंकि असी कमजोर देश हाँ, हाले नवें आजाद होए हां, सानू दोहां ही देशों तो सहायता की लोड़ है। सो इसने भी जिहड़ा हैगा दो ध्रुवी जिहड़ी व्यवस्था सी उहनू ढिल्ला करन दे विच अपना योगदान पाया। और चीन एक नवां प्लेयर पैदा हो गया 1949 दे विच, चीन की क्रांति हुई, हुण चीन दुनिया के नक्शे ते आ गया, चीन ने हुण इस तरह का सिस्टम बना लिया कि वह भी दुनिया की अगवाई करन दी इच्छा करन लग गया। सो जिहड़ियां पहलां दो ध्रुव बने हुए सी उस नवें ध्रुव पैदा हो गए, और अमरीकी ब्लाक सीगा जिहड़ा उहदे विच त्रेड़ पै गई, दराड़ पै गई क्योंकि फ्रांस पहले ही अलग हो गया सी 1956 तो बाद ही जदों उहने परमाणु हथियार बना लिया सी। हौली हौली अमरीका दे नालों अमरीका दे जिहड़े दोस्त सीगे वियतनामी युद्ध नूं लैके उहदे तों अलग हो गए, बाकी डॉलर ते यूरो क्राइसिस चलिया उहदे करके भी अमरीका जिहड़ा हैगा सी अलग थलग पैंदा रहा। सो हौली हौली जिहड़ा हैगा सी 1970 दे नज़दीक जाके बिल्कुल तनाव दे विच जिहड़ा हैगा स्थिरता आ गई, कोई बहुता वड्डा हुण इहदे विच कोई आपां कह सकदे हां कोई लड़ाई ना रही। पर 1980 तो बाद जाके फिर एक वारी माहौल पूरी दुनिया दे विच आतंक वाला बन गया, लगदा सी कि तीसरा विश्व युद्ध होने वाला है, पर हौली हौली 1999 तक जाते जाते जिहड़ा दो ध्रुवी व्यवस्था सी उह पूरी तरह खत्म हो गई क्योंकि सारे देशों ने एक दूजे नाल शांतिपूर्ण संधियां दा सहयोग किया और शांतिपूर्ण सह होण दे विच विश्वास प्रगट किया क्योंकि जे दुनिया नूं बचा के रखना तां शांति बना के रखनी बड़ी जरूरी सीगी। और भावें बहुत सारे देशों ने परमाणु शक्ति दे विच अपना परमाणु शक्ति अपनी वधा ली, भारत ने भी 1998 दे विच पहला परमाणु धमाका किया सी, 1974 दे विच भी असी एक परमाणु धमाका किया सीगा। इस सारे दे नाल आपां कह सकते हैं कि परमाणु शक्तियां बहुत वध गईयां, इहदे करके बायपोलैरिटी सीगी जिहड़ी दो ध्रुवी सी उह बहु ध्रुवी दे विच हौली हौली बदलदी गई। और आर्थिक लोड़ां जिहड़ियां सीगियां देशां दीआं इस तरह दीआं हो गईयां कि आर्थिक लोड़ां दे चलदे हुण सारी दुनिया दे देशां नूं एक दूजे नाल संबंध सुखाले करने पए और संबंध चंगे बनाउणे पए। इस तरह दुनिया दे विच हौली हौली जिहड़ी मुकाबलेबाजी की भावना वह हौली हौली घटदी गई। सो दोस्तों ये साडा लैसन दो ध्रुवी व्यवस्था बारे साडे चैनल लॉजिकल मोटिवेशन दे उत्ते जिहड़ा असीं पाया हैगा, तुहानूं इह किवें दा लग्गिया क्योंकि पहली बार असीं PPT प्रेजेंटेशन बना के पाया हैगा, कृपा करके जरूर दसना क्योंकि लॉकडाउन दे समय दे विच बहुत सारे विद्यार्थी पढ़ना चाहुंदे ने। तुसीं वध तों वध शेयर भी करना अपने फेसबुक पेज ते अपने वट्सएप दे उत्ते नूं स्टेटस दे तौर ते लाओ ताकि जिहड़े विद्यार्थियों नूं पढ़न दे लई लैक्चर नहीं मिल रहे उन्हां नूं ये लैक्चर पहुँचाए जा सकन। अपने सुझाव तुसीं कमेंट बॉक्स दे विच भी दे सकदे हो। तुहाडा बहुत बहुत धन्नवाद जी।